ਰਾਜੋ ਜੀ ਕੀ ਬਣਾਇਆ ਰੋਟੀ ਚ? ਅਫਰੀਕਨ ਰੋਟੀ। ਆਪਾਂ ਕਿੰਨੇ ਦਿਨ ਹੋ ਗਏ ਯਾਰ ਰੋਟੀ ਨਹੀਂ ਬਾਹਰ ਖਾਧੀ, ਕੋਈ ਦਿਨ ਤਾਂ ਰਾਤ ਨੂੰ ਖਾਵਾਂਗੇ। ਆਪਾਂ ਐਂ ਕਰਦੇ ਅੱਜ ਰੈਸਟੋਰੈਂਟ ਚੱਲਦੇ ਰੋਟੀ। ਯਾਰ ਇੱਕੋ ਹੀ ਤਾਂ ਥਾਂ ਤੇ ਜਾਂਦੇ ਹੁੰਦੇ ਆ ਮੈਂ ਆਫ ਇੰਡੀਆ। ਚੱਲ ਚੱਲ ਛੇਤੀ ਤਿਆਰ ਹੋ ਜਾ। ਨਾਲੇ ਮੇਰੀ ਗੱਲ ਸੁਣੋ, ਉੱਥੇ ਜਾ ਕੇ ਨਾ ਮੇਰੀ ਕੁਕਿੰਗ ਦੀ ਤਾਰੀਫ ਕਰ ਦਿਓ। ਹਾਂ ਹਾਂ, ਤੂੰ ਟੈਨਸ਼ਨ ਨਾ ਲੈ ਯਾਰ। ਹਾਂਜੀ ਇੰਦਰ ਭਾਅ ਜੀ, ਸਤਿ ਸ਼੍ਰੀ ਅਕਾਲ, ਵੈਲਕਮ ਮੈਮਰੀਜ਼ ਆਫ ਇੰਡੀਆ, ਹੋਰ ਸਭ ਠੀਕ ਠਾਕ? ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ ਜੀ, ਸੱਚ ਵਧੀਆ। ਤੂੰ ਯਾਦ ਆਇਆ, ਤੁਹਾਨੂੰ ਪਤਾ ਮੇਰੀ ਵਾਈਫ ਬਹੁਤ ਸੋਹਣਾ ਕੁੱਕ ਕਰਦੀ ਹੈ। ਅੱਛਾ, ਮੈਨੂੰ ਨਹੀਂ ਸੀ ਪਤਾ ਯਾਰ ਪਹਿਲਾਂ ਕਦੇ। ਮੈਨੂੰ ਤਾਂ ਆਪ 5 ਮਿੰਟ ਪਹਿਲੇ ਹੀ ਪਤਾ ਲੱਗਿਆ ਮੇਰੀ ਵਾਈਫ ਬਹੁਤ ਸੋਹਣਾ ਕੁੱਕ ਕਰਦੀ ਆ। ਕੀ ਗੱਲ ਕਰ ਰਹੇ ਹੋ? ਅਸੀਂ ਤਾਂ ਤੀਜੇ ਦਿਨ ਇੱਥੇ ਆ ਜਾਂਦੇ ਹਾਂ। ਵੈਸੇ ਇੱਕ ਗੱਲ ਆ ਵੀਰੇ ਯਾਰ, ਸੱਚੀ ਗੱਲ, ਡੈਕੋਰੇਸ਼ਨ ਮੈਨੂੰ ਇੰਨੀ ਕੁ ਜ਼ਿਆਦਾ ਪਸੰਦ ਆਈ ਨਾ, ਇੰਨਾ ਸੋਹਣਾ ਖੁੱਲ੍ਹਾ ਮਾਹੌਲ, ਏਸੀ ਚੱਲਦਾ ਪਿਆ ਵਾ, ਮੈਂ ਕਿਹਾ ਬਹੁਤ ਹੀ ਜ਼ਿਆਦਾ ਵਧੀਆ। ਉਹ ਸੱਚ ਵਧੀਆ ਤੋਂ ਯਾਦ ਆਇਆ, ਤੁਹਾਨੂੰ ਪਤਾ ਮੇਰੀ ਵਾਈਫ ਬਹੁਤ ਵਧੀਆ ਕੁੱਕ ਕਰਦੀ ਹੈ, ਕਦੇ ਕਰਵਾ ਕੇ ਦੇਖੀਓ। ਡੈਡੀ ਦਾ ਮਤਲਬ ਖਾ ਕੇ ਖਾ ਕੇ ਖਾ ਕੇ। ਉਹ ਮੇਰਾ ਪੁੱਤ ਖਾ ਕੇ ਨਹੀਂ, ਹੁਣ ਤੁਸੀਂ ਆਏ ਹੋ ਨਾ, ਹੁਣ ਇੱਥੇ ਖਾ ਕੇ ਹੀ ਜਾਣਾ। ਕੀ ਲਓਗੇ ਫਿਰ ਅੱਜ ਤੁਸੀਂ? ਲੈਣਾ ਕੀ ਆ ਵੀਰੇ, ਮੇਰੀ ਵਾਈਫ ਬਹੁਤ ਸੋਹਣਾ ਕੁੱਕ ਕਰਦੀ ਆ, ਤੁਸੀਂ ਆਟੋਗ੍ਰਾਫ ਹੀ ਲੈ ਲਓ। ਡੈਡੀ ਦਾ ਮਜ਼ਾਕ ਕਰਦੇ ਆ, ਉਹ ਵੀ ਬਹੁਤ ਗੰਦਾ। ਮੈਂ ਤਾਂ ਬਹੁਤ ਕਿਊਟ ਹੈ। ਓਹੋ ਵੀਰੇ, ਫਿਰ ਮੈਂ ਆਪਣੇ ਡੈਡੀ ਤੇ ਗਈ ਆ ਨਾ, ਮੰਮੀ ਵਾਂਗੂ ਤਾਂ ਕੁਕਿੰਗ ਕਰਨੀ ਨਹੀਂ ਆਉਂਦੀ ਹੈਗੀ। ਹਾਂ ਬਸ ਡੈਡੀ ਵਾਂਗੂ ਪੀ ਕੇ ਦਿਮਾਗ ਖਰਾਬ ਕਰ ਲੈਂਦੀ ਆ। ਮੈਂ ਤਾਂ ਤੂੰ ਕਦੋਂ ਤੋਂ ਪੀਣ ਲੱਗ ਗਈ? ਤੁਹਾਨੂੰ ਕੀ ਪਸੰਦ ਆ ਉਹੀ ਅੱਜ ਆਪਾਂ ਖਾਣਾ। ਫਿਰ ਮੈਂ ਤੁਹਾਨੂੰ ਖਵਾਉਣਾ ਦਹੀਂ ਭੱਲੇ, ਚਿਲੀ ਚਿਕਨ ਔਰ ਮਨਚੂਰੀਅਨ ਖਵਾਵਾਂਗਾ ਓਮਲੇਟ ਚ। ਵੀਰੇ ਮੇਰੇ ਮੂੰਹ 'ਚ ਤਾਂ ਪਾਣੀ ਆ ਗਿਆ ਵਾ, ਜਲਦੀ ਜਲਦੀ ਲਿਆਓ ਯਾਰ ਤੁਸੀਂ। ਤੁਸੀਂ ਅੱਜ ਘਰੇ ਚੱਲੋ, ਤੁਹਾਡਾ ਵਾਹਿਗੁਰੂ ਵਾਹਿਗੁਰੂ ਮੈਂ ਕਰਾਉਣੀ ਆ। ਡੈਡੀ ਤੁਸੀਂ ਤਾਂ ਸਾਰਾ ਕੁਛ ਖਾ ਲਓ, ਤੁਹਾਨੂੰ ਨੀ 15 ਦਿਨ ਰੋਟੀ ਮਿਲਦੀ। ਪੁੱਤ ਫਿਰ ਮੈਮੋਰੀਜ਼ ਆਫ ਇੰਡੀਆ ਜਿੰਦਾਬਾਦ। ਚੱਲ ਯਾਰ ਮੈਂ ਬਿਲਿੰਗ ਕਰਿਆ ਵਾ, ਚੰਗਾ ਮੈਂ ਇੱਕ ਮਿੰਟ ਚ ਆ ਗਿਆ। ਹਾਂਜੀ ਵੀਰੇ। ਹਾਂਜੀ ਇੰਦਰ। ਹਾਂਜੀ ਬੈਲ ਬੁਲ ਕਿੰਨਾ ਜੀ ਫਿਰ ਆਪਣਾ? ਇੰਨਾ ਘੱਟ ਵੀਰੇ? ਵੈਸੇ ਵੀਰੇ ਮੈਂ ਤੁਹਾਨੂੰ ਸੱਚੀ ਦੱਸਾਂ, ਮੈਂ ਤੁਹਾਡੇ ਕਰਕੇ ਤੁਰਿਆ ਫਿਰਦਾ ਵਾਂ, ਜਿਸ ਹਿਸਾਬ ਨਾਲ ਮੇਰੇ ਘਰ ਵਾਲੇ ਦੇ ਖਰਚੇ ਆ, ਮੈਂ ਤਾਂ ਕਦੋਂ ਦਾ ਕੰਗਾਲ ਹੋ ਗਿਆ। ਚਲੋ ਠੀਕ ਹੈ ਵੀਰੇ ਫਿਰ। ਓਕੇ ਇੰਦਰ, ਹੋਪਫੁਲੀ ਜਲਦੀ ਮਿਲਦੇ ਆ। ਵੀਰੇ ਮਿਲਣਾ ਹੀ ਪੈਣਾ ਵਾ, ਬੰਦਾ ਗੁਰਦੁਆਰੇ ਕਿੰਨਾ ਟਾਈਮ ਰੋਟੀ ਖਾ ਲੂਗਾ। ਰਿਕੁਐਸਟ ਕਰਦੇ ਹਾਂ ਇੱਕ ਵਾਰੀ ਮੈਮਰੀਜ਼ ਆਫ ਇੰਡੀਆ ਮੈਲਬੋਰਨ, 269 ਰੋਬਿਨਸਨ ਰੋਡ, ਰੈਵਨਹਾਲ, ਜ਼ਰੂਰ ਟਰਾਈ ਕਰੋ, ਇਟਸ ਵਰਥ। ਆਪਣਾ ਐਕਸਪੀਰੀਅੰਸ ਲੋਕਾਂ ਨੂੰ ਦੱਸੋ, ਸ਼ੇਅਰ ਕਰੋ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਮੈਮਰੀਜ਼ ਆਫ ਇੰਡੀਆ ਵਿਜ਼ਿਟ ਕਰਨ ਵਾਸਤੇ, ਪਲੀਜ਼। ਥੈਂਕ ਯੂ। ਔਰ ਆਪਾਂ ਕੇਟਰਿੰਗ ਵੀ ਕਰਦੇ ਹਾਂ, ਸੋ ਇਫ ਐਨੀ ਵਨ ਵਾਂਟਸ ਕੇਟਰਿੰਗ, ਲਾਈਕ ਬਾਹਰ ਨਹੀਂ ਕਰਨਾ ਆਪਣੇ ਘਰ ਕਰਨਾ, ਮੋਸਟ ਵੈਲਕਮ, ਕਮ ਵਾਂਸ, ਵਿਜ਼ਿਟ ਵਾਂਸ ਐਂਡ ਗੈਟ ਟੂ ਨੋ ਮੋਰ ਅਬਾਊਟ ਦ ਪੈਕੇਜਸ। ਮੈਂ ਸਾਰੀ ਲੇਡੀਜ਼ ਨੂੰ ਇਹ ਸੁਜੈਸ਼ਨ ਦੇਣਾ ਚਾਹੂੰਗੀ ਕਿ ਜਿਸ ਦਿਨ ਤੁਹਾਡਾ ਖਾਣਾ ਬਣਾਉਣ ਦਾ ਦਿਲ ਨਹੀਂ ਕਰਦਾ, ਦੈਨ ਬੈਸਟ ਆਪਸ਼ਨ ਫਾਰ ਯੂ ਇਜ਼ ਮੈਮਰੀਜ਼ ਆਫ ਇੰਡੀਆ ਮੈਲਬਰਨ, ਪਲੀਜ਼ ਡੂ ਕਮ। ਅਤੇ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਵੀ ਆਹੀ ਗੱਲ ਕਹਿੰਦਾ, ਜਿੰਨੇ ਵੀ ਮੇਰੇ ਯਾਰ ਮਿੱਤਰ ਆ, ਆਪਦੀ ਘਰ ਵਾਲੀਆਂ ਨੂੰ ਪੱਕਾ ਲੈ ਕੇ ਆਈਓ, ਉਹ ਤੋਂ ਸਸਤਾ ਨਹੀਂ ਕਿਤੇ ਮਿਲਣਾ ਹੈਗਾ।